भाई जी ना करंट का मसला करंट नहीं आ रहा स्टार्ट नहीं हो रहा मसला ऐसे तो दस्ती से रोड़ा इंजन है ना चलो ऐसा इंजन ਵਿੱਚ रोड़ा है मुंडे ਦੀ ਲਾਗ ਖੋਲ ਕੇ ਨਾ ਠੀਕ ਨੇ ਤਾਰ ਪਾਈ ਹੈ ਤੇ ਇਹ ਉਹਦੀ ਬਾਈ ਆਈ ਕੜਕ ਦੀ ਇਹਦੇ ਵਿੱਚੋਂ ਠੀਕ ਹੈ ਇਹਦੇ ਵਿੱਚ ਰੋੜਾ ਹੈ ਹਾਂ अच्छा ठीक है ਤੇ ਕਿੰਨੇ ਦੇ ਸਹੀ ਹੋਈ ਇਨਕੇ ਭਾਈ ਹੈ चेक करने हो ਹਾਂ चेक करें जे ते अंदर रोड़ा तो फिर 5 मिनट का काम है ਆਓ ਕਿੰਨੇ ਰੋੜਾ ਇਹਦੇ ਵਿੱਚ ਰੋੜਾ ਆਪਣੇ ते जो और कोई रोड़ा है तो फिर कोई ਜਿਹੜਾ ਰੋੜਾ ਉਹ ਕਲੀਅਰ ਕਰੀ ਪੈਸਾ ਕਰੀ ਆਪਣੇ ਇਹ ਪਲਾਗ ਦੀ ਚੀਜ਼ ਆ ਚਲਾ ਲਓ ਇਹ ਹੁਣ ਚੜਾਈਏ ਇਹਦੇ ਘੰਟਾ ਕਾਈ ਹੈ ਹਾਂ आया ਉਹ ਤਾਂ ਪਰ ਸਾਰਾ ਪਿਆ ਬੜਾ ਸੱਜੀ ਸਾਡਾ देख रहे ने ਡੱਬਾ ਪਿਆ ਸੱਜੀ ਸਾਡਾ ਲਾਗ ਵਿੱਚ ਹੀ ਲਾ ਦੇ ਡੱਬਾ ਹਾਂ ਲਾਗ ਵਿੱਚ ਹੀ ਡੱਬੇ ਦਾ ठीक है ਉਹਦਾ ਨੰਬਰ ਦੇ ਮੈਨੂੰ ਫੋਨ ਕਰ ਪੁੱਛਾਂ ठीक है ਇਹ ਨੰਬਰ ਦੇ 0306 0206 43 65 ਹਾਂ ਦੇਖ ਲੈ ਜੀ सही है एक सौ बीस ਦਿਖਾਣਾ ਇਹ ਸ਼ੋਅ ਕਰਾਉਣਾ ਹੈ ਠੀਕ ਹੈ ਸਾਫ ਸੁਥਰਾ पूरा कचरा साफ करा दोनों दूसरे पासों चलो
ਬੜਾ ਕਲੰਚ ਮਾਰ ਰਿਹਾ ਵਿੱਚ। ਦੱਸਿਆ ਮੈਂ ਕਿਹਾ ਕਿ ਮੈਂ ਕੰਟਰ 'ਚ ਫਿੱਟ ਕਰਿਆ ਵਿਚਾਰਾ ਤੇ ਮੈਂ ਲੱਗੇ ਕਿਹੜੀ ਚੀਜ਼ ठीक है बना ਫਿੱਟ ਕਰਨਾ ਜੀ ਕਿ ਸਫਾਈ ਕਰਨੀ ਹੈ ਜੀ? ਦਿਖਾਓ ਇੱਧਰ ਹਲੋ ਉਧਰ। ਲੱਗਦੀ ਹੈ, ਕਿਸੇ ਨੂੰ ਭੁੱਖ ਲੱਗਦੀ ਹੈ। ਗੱਲ ਪਾਓ ਜੀ। ਥੋੜੇ ਧਾਰ ਬਣਾ ਪਰਾਂ ਨੂੰ